हाँ जी, स्वागत है ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ ਟੀਚਿੰਗ ਗੁਰੂ ਦੇ ਉੱਤੇ। ਤਾਂ ਅੱਜ ਆਪਾਂ ਗੱਲ ਕਰਾਂਗੇ ਜਿਹੜਾ ਸਬ ਇੰਸਪੈਕਟਰ ਦਾ ਜਿਹੜਾ ਪੇਪਰ ਹੋਇਆ ਅੱਜ 17 ਤਰੀਕ ਤੋਂ ਆਪਾਂ ਨੂੰ ਪਤਾ ਜਿਹੜੇ ਐਗਜ਼ਾਮ ਇਹਦੇ ਸਟਾਰਟ ਹੋ ਗਏ ਤੇ ਅੱਜ 18 ਤਰੀਕ ਹੈ ਜਿਹੜਾ ਅੱਜ ਮਾਰਨਿੰਗ ਸ਼ਿਫਟ ਦੇ ਵਿੱਚ ਜਿਹੜਾ ਪੇਪਰ ਹੋਇਆ। ਆਪਾਂ ਨੂੰ ਪਤਾ ਮਾਰਨਿੰਗ ਸ਼ਿਫਟ ਦੇ ਵਿੱਚ ਜਿਹੜੇ ਹੈਗੇ ਨੇ ਪੇਪਰ ਜਿਹੜਾ ਹੁੰਦਾ ਉਹਦੇ ਵਿੱਚ ਆਪਣੇ ਤੋਂ ਪੰਜਾਬੀ ਗ੍ਰਾਮਰ ਪੁੱਛੀ ਜਾਂਦੀ ਹੈ ਪਲੱਸ ਜੀਕੇ ਦੇ ਕੁਐਸਚਨ ਯਾਨੀ ਕਿ ਕਰੰਟ ਅਫੇਅਰ ਦੇ ਕੁਐਸਚਨ ਪੁੱਛੇ ਜਾਂਦੇ ਨੇ ਪਲੱਸ ਆਪਾਂ ਨੂੰ ਕੁਆਂਟ ਜਿਹੜੇ ਰਿਲੇਟਡ ਨੇ ਇਹਦੇ ਰਿਲੇਟਡ ਜਿਹੜੇ ਕੁਐਸਚਨ ਨੇ ਉਹ ਪੁੱਛੇ ਜਾਂਦੇ ਨੇ। ਤਾਂ ਆਪਾਂ ਉਹੀ ਡਿਸਕਸ ਕਰਾਂਗੇ ਅੱਜ ਦਾ ਐਨਾਲਿਸਿਸ ਦੇ ਵਿੱਚ ਕਿ ਕਿਹੜੇ ਜਿਹੜੇ ਕੁਐਸਚਨ ਨੇ ਉਹ ਪੁੱਛੇ ਗਏ ਨੇ। ਪਹਿਲਾਂ ਆਪਾਂ ਜੀਕੇ ਤੋਂ ਸ਼ੁਰੂ ਕਰਦੇ ਹਾਂ ਯਾਨੀ ਕਿ ਕਰੰਟ ਅਫੇਅਰ ਤੇ ਜੀਕੇ ਦੇ ਮਿਕਸ ਜਿਹੜੇ ਹੈਗੇ ਨੇ ਕਿਹੜੇ ਕੁਐਸਚਨ ਸੀਗੇ ਉਹ ਆਪਾਂ ਸ਼ੁਰੂ ਕਰਦੇ ਹਾਂ। ਠੀਕ ਹੈ ਜੀ। ਤਾਂ ਆਰਟੀਕਲ ਦੇ ਰਿਲੇਟਡ ਜ਼ਿਆਦਾਤਰ ਕੁਐਸਚਨ ਆਪਾਂ ਨੂੰ ਪਤਾ ਪੋਲਿਟੀ ਦੇ ਰਿਲੇਟਡ ਕੁਐਸਚਨ ਆ ਰਹੇ ਨੇ, ਹਿਸਟਰੀ ਦਾ ਸਿਰਫ ਇੱਕ ਜਾਂ ਦੋ ਕੁਐਸਚਨ ਆ ਰਹੇ। ਤਾਂ ਆਰਟੀਕਲ ਦੇ ਰਿਲੇਟਡ ਜਿਹੜਾ ਕੁਐਸਚਨ ਸੀਗੇ ਉਹ ਆਏ ਸੀਗੇ ਲੋਕਲ ਸੈਲਫ ਗਵਰਨਮੈਂਟ ਤੇ। ਠੀਕ ਹੈ ਜੀ। ਲੋਕਲ ਸੈਲਫ ਗਵਰਨਮੈਂਟ ਦੇ ਰਿਲੇਟਡ ਜਿਹੜਾ ਹੈਗਾ ਉਹ ਆਰਟੀਕਲ ਇਹਦੇ ਰਿਲੇਟਡ ਪੁੱਛਿਆ ਗਿਆ ਸੀਗਾ। ਦੂਜਾ ਸੀਗਾ ਜ਼ਿਲ੍ਹਾ ਪਰਿਸ਼ਦ ਦੇ ਰਿਲੇਟਡ। ਠੀਕ ਹੈ, ਜ਼ਿਲ੍ਹਾ ਪਰਿਸ਼ਦ ਦੇ ਰਿਲੇਟਡ ਜਿਹੜਾ ਆਰਟੀਕਲ ਹੈ ਇਹ ਪੁੱਛਿਆ ਗਿਆ ਸੀਗਾ। ਉਸ ਤੋਂ ਬਾਅਦ ਸੀਗਾ ਪੰਚਾਇਤੀ ਰਾਜ ਦੀਆਂ ਪਾਵਰ ਦੇ ਬਾਰੇ ਕਿ ਕਿਹੜੇ ਆਰਟੀਕਲ ਦੇ ਵਿੱਚ ਪੰਚਾਇਤੀ ਰਾਜ ਦੀਆਂ ਜਿਹੜਾ ਪਾਵਰ ਹੈ ਉਹਦਾ ਜ਼ਿਕਰ ਕਿਹੜੇ ਆਰਟੀਕਲ ਦੇ ਵਿੱਚ ਕੀਤਾ ਗਿਆ ਇਹ ਕੁਐਸਚਨ ਸੀਗਾ। ਠੀਕ ਹੈ, ਇਹ ਤਿੰਨ ਕੁਐਸਚਨ ਸੀਗੇ ਆਰਟੀਕਲ ਦੇ ਰਿਲੇਟਡ। ਉਸ ਤੋਂ ਬਾਅਦ ਇੱਕ ਹੋਰ ਕੁਐਸਚਨ ਸੀਗਾ ਜਿਹੜਾ ਡਿਸਟ੍ਰਿਕਟ ਜੱਜਸ ਦੇ ਨਾਲ ਸੀਗਾ ਕਿ ਡਿਸਟ੍ਰਿਕਟ ਜੱਜ ਕਿਹੜੇ ਆਰਟੀਕਲ ਦੇ ਵਿੱਚ ਜਿਹੜੇ ਹੈਗੇ ਨੇ ਉਹ ਆਉਂਦੇ ਨੇ। ਯਾਨੀ ਕਿ ਬੇਸਿਕਲੀ ਆ ਚਾਰ ਕੁਐਸਚਨ ਕਿਹਦੇ ਰਿਲੇਟਡ ਸੀਗੇ ਆਰਟੀਕਲ, ਯਾਨੀ ਕਿ ਜ਼ਰੂਰ ਤੁਸੀਂ ਕਰਕੇ ਜਾਣੇ ਨੇ ਕਿਹੜੇ ਆਰਟੀਕਲ ਦੇ ਵਿੱਚ ਕੀ ਕੁਛ ਆਉਂਦਾ ਹੈ। ਹੁਣ ਜਿਵੇਂ ਇਹ ਪੁੱਛ ਲਿਆ ਇਹ ਸਾਰਾ ਕੁਝ ਕੀ ਹੈ ਪੰਚਾਇਤੀ ਰਾਜ, ਜ਼ਿਲ੍ਹਾ ਪਰਿਸ਼ਦ, ਲੋਕਲ ਸੈਲਫ ਗਵਰਨਮੈਂਟ। ਠੀਕ ਹੈ, ਇਹਨਾਂ ਬਾਰੇ ਪੁੱਛਿਆ ਗਿਆ। ਕੀ ਪਤਾ ਨੈਕਸਟ ਤੁਹਾਡੇ ਤੋਂ ਕੈਗ ਬਾਰੇ, AGI ਬਾਰੇ ਇਹਨਾਂ ਬਾਰੇ ਪੁੱਛੇ ਜਾਣ, ਇਲੈਕਸ਼ਨ ਕਮਿਸ਼ਨ ਬਾਰੇ ਇਹਦੇ ਬਾਰੇ ਪੁੱਛੇ ਜਾਣ। ਠੀਕ ਹੈ। ਉਸ ਤੋਂ ਬਾਅਦ ਆਪਾਂ ਜੇਕਰ ਹਿਸਟਰੀ ਦੀ ਗੱਲ ਕਰੀਏ ਤਾਂ ਇੱਕ ਕੁਐਸਚਨ ਸੀਗਾ ਮੌਰੀਅਨ ਐਮਪਾਇਰ ਤੋਂ ਜਿਹੜਾ ਹੈਗਾ ਇਹ ਕੁਐਸਚਨ ਪੁੱਛਿਆ ਗਿਆ ਸੀ ਕਿ ਮੌਰੀਅਨ ਐਮਪਾਇਰ ਦੇ ਟਾਈਮ ਤੇ ਕਿਹੋ ਜਿਹਾ ਜਿਹੜਾ ਜੁਡੀਸ਼ੀਅਲ ਸਿਸਟਮ ਹੈ ਉਹ ਸੀਗਾ। ਠੀਕ ਹੈ, ਉਸ ਟਾਈਮ ਦਾ ਜੁਡੀਸ਼ੀਅਲ ਸਿਸਟਮ ਕਿਹੜਾ ਸੀਗਾ ਉਹ ਪੁੱਛਿਆ ਗਿਆ ਸੀਗਾ ਮੌਰੀਅਨ ਐਮਪਾਇਰ ਦਾ। ਠੀਕ ਹੈ। ਜੇਕਰ ਜਿਓਗ੍ਰਾਫੀ ਦੀ ਗੱਲ ਕਰਾਂ ਤਾਂ ਗ੍ਰੀਨ ਹਾਊਸ ਗੈਸਿਸ ਬਾਰੇ ਪੁੱਛਿਆ ਗਿਆ ਇੱਕ ਕੁਐਸਚਨ ਸੀਗਾ ਕਿ ਗ੍ਰੀਨ ਹਾਊਸ ਗੈਸਿਸ ਆਪਸ਼ਨ ਤੁਹਾਨੂੰ ਦੇ ਰੱਖੇ ਸੀਗੇ, ਇਹਦੇ ਵਿੱਚੋਂ ਤੁਸੀਂ ਦੱਸਣਾ ਸੀਗਾ ਕਿਹੜੀ ਗ੍ਰੀਨ ਹਾਊਸ ਗੈਸ ਜਿਹੜੀ ਹੈਗੀ ਹੈ ਉਹ ਨਹੀਂ ਹੈਗੀ। ਇਹ ਪੁੱਛੇ ਗਏ ਸੀਗੇ। ਬੇਸਿਕਲੀ ਜਿਓਗ੍ਰਾਫੀ ਦੇ ਇਹ ਜਿਹੜੇ ਹੈਗੇ ਨੇ ਇੱਕ ਦੋ ਕੁਐਸਚਨ ਜਿਹੜੇ ਹੈਗੇ ਨੇ ਉਹ ਪੁੱਛੇ ਜਾ ਸਕਦੇ ਨੇ। ਤਾਂ ਇਹਦੇ ਵਿੱਚੋਂ ਤੁਸੀਂ ਸਾਰੇ ਜਿਹੜੇ ਸੈਕਸ਼ਨ ਨੇ ਉਹ ਕਵਰ ਕਰਨੇ ਨੇ। ਠੀਕ ਹੈ ਜੀ। ਉਸ ਤੋਂ ਬਾਅਦ ਬੁੱਕਸ ਐਂਡ ਆਥਰ ਤੇ ਕੁਐਸਚਨ ਪੁੱਛਿਆ ਗਿਆ ਸੀਗਾ। ਪਿਛਲੀ ਵਾਰ ਵੀ ਜਿਹੜਾ ਹੈਗਾ ਬੁੱਕਸ ਐਂਡ ਆਥਰ ਤੇ ਕੁਐਸਚਨ ਆਇਆ ਹੋਇਆ ਸੀਗਾ ਤੇ ਇਸ ਵਾਰ ਵੀ ਜਿਹੜਾ ਇੱਕ ਕੁਐਸਚਨ ਜਿਹੜਾ ਹੈਗਾ ਉਹਨਾਂ ਨੇ ਬੁੱਕਸ ਐਂਡ ਆਥਰ ਤੇ ਕੁਐਸਚਨ ਜਿਹੜਾ ਹੈਗਾ ਉਹ ਪੁੱਛਿਆ ਗਿਆ ਸੀਗਾ। ਠੀਕ ਹੈ, ਬੁੱਕਸ ਐਂਡ ਆਥਰ ਇਹ ਸਾਰੀਆਂ ਤੁਸੀਂ ਜ਼ਰੂਰ ਪੜ੍ਹ ਕੇ ਜਾਣੀਆਂ ਨੇ। ਲੇਟੈਸਟ ਜਿਹੜੀਆਂ ਬੁੱਕਸ ਨੇ ਕਿਹੜੀ ਬੁੱਕਸ ਲਿਖੀ ਹੈ ਉਹ ਤੁਸੀਂ ਪੜ੍ਹ ਕੇ ਜਾਣੀਆਂ। ਠੀਕ ਹੈ, ਇਹ ਸੀਗਾ। ਉਸ ਤੋਂ ਬਾਅਦ ਆਪਾਂ ਜੇਕਰ ਪੰਜਾਬ ਜੀਕੇ ਦੀ ਗੱਲ ਕਰੀਏ, ਪੰਜਾਬ ਜੀਕੇ ਦੇ ਵਿੱਚ ਫੋਕ ਡਾਂਸ ਜਿਹੜੇ ਹੈਗੇ ਨੇ ਪੰਜਾਬ ਦੇ ਉਹਦੇ ਉੱਤੇ ਜਿਹੜਾ ਹੈਗਾ ਕੁਐਸਚਨ ਪੁੱਛਿਆ ਗਿਆ ਸੀਗਾ। ਫੋਕ ਡਾਂਸ ਆਫ ਪੰਜਾਬ ਕਿਹੜਾ ਹੈ, ਫੈਸਟੀਵਲਸ ਕਿਹੜੇ ਨੇ ਇਹਦੇ ਉੱਤੇ ਕੁਐਸਚਨ ਸੀਗਾ। ਬੇਸਿਕਲੀ ਪੰਜਾਬ ਦੇ ਜਿਹੜੇ ਕੁਐਸਚਨ ਸੀਗੇ ਉਹ ਈਜ਼ੀ ਸੀਗੇ। ਠੀਕ ਹੈ। ਤੇ ਉਸ ਤੋਂ ਬਾਅਦ ਗੱਲ ਕਰਾਂ ਪੰਜਾਬ ਤੇ ਇਹ ਜਿਹੜੇ ਹੈਗੇ ਨੇ ਇਹ ਕੁਐਸਚਨ ਜਿਹੜੇ ਹੈਗੇ ਨੇ ਆਪਣੇ ਕੁਆਂਟ ਜਿਹੜੇ ਹੈਗੇ ਨੇ ਕਰੰਟ ਦੇ ਵਿੱਚ ਹੀ ਕਵਰ ਹੋ ਜਾਂਦੇ ਨੇ। ਯਾਨੀ ਕਿ ਜਿਹੜੇ 50 ਨੰਬਰ ਦਾ ਆਪਾਂ ਨੂੰ ਪਤਾ ਸੈਕਸ਼ਨ ਜਿਹੜੇ ਹੈਗੇ ਨੇ ਵੰਡੇ ਗਏ ਨੇ। ਕੁਆਂਟ ਜਿਹੜੀ ਹੈਗੀ ਹੈ ਉਹ ਤੁਹਾਨੂੰ 30 ਨੰਬਰ ਦੀ ਹੈ, ਪੰਜਾਬੀ ਗ੍ਰਾਮਰ ਜਿਹੜੀ ਹੈਗੀ ਹੈ ਉਹ 20 ਨੰਬਰ ਦੀ ਹੈ ਤੇ ਉਸ ਤੋਂ ਬਾਅਦ ਜਿਹੜੇ ਜੀਕੇ ਦੇ ਤੇ ਕਰੰਟ ਦਾ ਜਿਹੜਾ ਸੈਕਸ਼ਨ ਰਹਿ ਗਿਆ ਉਹ ਇਕੱਲਾ ਹੀ 50 ਨੰਬਰ ਦਾ ਹੈ। ਠੀਕ ਹੈ, ਤਾਂ ਇਹ ਜਿਹੜੇ ਹੈਗੇ ਨੇ ਸਾਰਾ ਕੁਝ 50 ਨੰਬਰ ਦੇ ਵਿੱਚ ਹੀ ਜਿਹੜੇ ਹੈਗੇ ਨੇ ਕਵਰ ਹੋ ਕੇ ਇਹ ਪੁੱਛੇ ਗਏ ਸੀਗੇ। ਉਸ ਤੋਂ ਬਾਅਦ ਜੇਕਰ ਕਰੰਟ ਦਾ ਕੁਐਸਚਨ ਦੱਸਾਂ ਤਾਂ ਮੈਂ ਉਹਦੇ ਵਿੱਚ ਪੁੱਛਿਆ ਗਿਆ ਸੀ ਕਿ ਕਮਲਾ ਹੈਰਿਸ ਜਿਹੜਾ ਹੈਗਾ ਇਹਨੂੰ ਪਰਸਨ ਆਫ ਦਾ ਈਅਰ ਯਾਨੀ ਕਿ ਇਹਨੂੰ ਜਿਹੜਾ ਹੈਗਾ ਪਰਸਨ ਆਫ ਦਾ ਈਅਰ ਅਵਾਰਡ ਜਿਹੜਾ ਹੈਗਾ ਦਿੱਤਾ ਗਿਆ ਕਮਲਾ ਹੈਰਿਸ ਨੂੰ। ਇਹ ਪਤਾ ਹੀ ਹੈ ਕਮਲਾ ਹੈਰਿਸ ਕੌਣ ਹੈ। ਅਮਰੀਕਾ ਦੇ ਵਿੱਚ ਜਿਹੜਾ ਹੈਗਾ ਇਲੈਕਸ਼ਨ ਹੋਏ ਸੀਗੇ, ਜੋ ਬਿਡਨ ਜਿੱਤੇ ਸੀਗੇ ਤਾਂ ਇਹਦਾ ਨਾਮ ਕਮਲਾ ਹੈਰਿਸ ਜਿਹੜੀ ਹੈਗੀ ਹੈ ਕਮਲਾ ਹੈਰਿਸ ਇੰਡੀਅਨ ਓਰੀਜਨ ਤੋਂ ਬਿਲੋਂਗ ਕਰਦੀ ਹੈ। ਠੀਕ ਹੈ, ਤਾਂ ਇਹ ਤੁਸੀਂ ਯਾਦ ਰੱਖਣਾ ਜ਼ਰੂਰੀ ਹੈ। ਇਹਦੇ ਰਿਲੇਟਡ ਯਾਨੀ ਕਿ ਕਰੰਟ ਦਾ ਵਿੱਚ ਇਹਦੇ ਰਿਲੇਟਡ ਕੁਐਸਚਨ ਜਿਹੜਾ ਹੈਗਾ ਉਹ ਪੁੱਛਿਆ ਗਿਆ ਸੀਗਾ। ਹੁਣ ਗੱਲ ਕਰਦਾ ਪੰਜਾਬ ਜੀਕੇ ਦੀ ਤਾਂ ਪੰਜਾਬ ਜੀਕੇ ਪਹਿਲਾਂ ਵੀ ਸੌਖੀ ਸੀਗੀ, ਪਿਛਲੇ ਪੇਪਰ ਦੇ ਵਿੱਚ ਸੌਖੀ ਸੀਗੀ। ਇਸ ਵਾਰ ਵੀ ਜਿਹੜੀ ਹੈ ਪੰਜਾਬ ਜੀਕੇ ਔਖੀ ਕੋਈ ਨਹੀਂ ਹੈ। ਉਹੀ 2 ਪੈਰਾਗ੍ਰਾਫ ਆਉਣਗੇ ਜਿਹਦੇ ਵਿੱਚ 4 ਕੁਐਸਚਨ ਹੋਣਗੇ। ਪੈਰਾਗ੍ਰਾਫ ਜਿਹੜੇ ਹੈਗੇ ਨੇ ਉਹ ਸੌਖੇ ਸੀਗੇ, ਉਹਦੇ ਵਿੱਚੋਂ ਹੀ ਜਿਹੜੇ ਹੈਗੇ ਨੇ ਆਨਸਰ ਲੱਭ ਕੇ ਤੁਸੀਂ ਜਿਹੜੀ ਹੈਗੀ ਹੈ ਟਿਕ ਲਾਣੀ ਸੀਗੀ। ਪੈਰਾਗ੍ਰਾਫ 2 ਪੈਰਾਗ੍ਰਾਫ ਸੀਗੇ। ਵਿਰੋਧੀ ਸ਼ਬਦ ਹੈ, ਬਿਲਕੁਲ ਸਿੰਪਲ ਜਿਹੜੇ ਵਿਰੋਧੀ ਸ਼ਬਦ ਸੀਗੇ ਇਹ ਤੁਸੀਂ ਬੜੇ ਹੀ ਆਸਾਨ ਤਰੀਕੇ ਨਾਲ ਜਿਹੜੇ ਹੈਗੇ ਨੇ ਉਹ ਕਰ ਸਕਦੇ ਹੋ। ਉਸ ਤੋਂ ਬਾਅਦ ਸੀਗੇ ਮੁਹਾਵਰੇ। ਠੀਕ ਹੈ, ਮੁਹਾਵਰੇ ਤਾਂ ਪੰਜਾਬ ਦਾ ਜਿਹੜਾ ਸੈਕਸ਼ਨ ਹੈ ਤਾਂ ਇਹਦੇ ਵਿੱਚੋਂ 20 ਦਿਨ ਵਿੱਚੋਂ ਤੁਸੀਂ 17 ਜਿਹੜੇ ਹੈਗੇ ਨੇ 20 ਕੁਐਸਚਨ ਦੇ ਵਿੱਚੋਂ 17 ਕੁਐਸਚਨ ਬੜੀ ਹੀ ਆਸਾਨ ਤਰੀਕੇ ਨਾਲ ਤੁਸੀਂ ਇਹਦੇ ਵਿੱਚੋਂ ਅਟੈਂਪਟ ਹੈ ਜਿਹੜੇ ਉਹ ਕਰ ਸਕਦੇ ਹੋ। ਕਿਉਂਕਿ ਤੁਹਾਨੂੰ ਜਿਹੜੇ ਨੰਬਰ ਲੈਣੇ ਇਹਦੇ ਵਿੱਚ ਲੈਣੇ ਪੈਣਗੇ ਤੁਹਾਨੂੰ ਪੰਜਾਬੀ ਗ੍ਰਾਮਰ ਦੇ ਵਿੱਚੋਂ ਤੇ ਕੁਆਂਟ ਸੈਕਸ਼ਨ ਦੇ ਵਿੱਚ ਜਿਹੜੇ ਹੈਗੇ ਨੇ ਉਹ ਨੰਬਰ ਲੈਣੇ ਪੈਣਗੇ। ਕਿਉਂਕਿ ਦੇਖੋ ਕਰੰਟ ਸਾਰਿਆਂ ਵਾਸਤੇ ਹੀ ਔਖੀ ਹੈ ਤੇ ਇਹਦੇ ਵਿੱਚ ਹੁਣ ਕੀ ਪਤਾ ਵਾਸਟ ਹੈ ਇੰਨੀ ਵਾਸਟ ਹੈ ਕਰੰਟ ਅਫੇਅਰ ਕੀ ਪਤਾ ਕਿੱਥੋਂ ਚੱਕ ਕੇ ਕੀ ਪਾ ਦੇਣ। ਠੀਕ ਹੈ, ਤਾਂ ਇਹਦੇ ਵਿੱਚੋਂ ਤਾਂ ਬਾਕੀ ਜਿਹੜਾ ਹੈ 30 ਤੋਂ ਇਹ ਜਿਹੜੇ 50 ਨੰਬਰ ਨੇ ਇਹਦੇ ਵਿੱਚੋਂ ਤੁਸੀਂ ਜਿਹੜੇ ਹੈਗੇ ਨੰਬਰ ਇਹਦੇ ਵਿੱਚੋਂ ਲੈ ਕੇ ਆਉਣੇ। ਉਸ ਤੋਂ ਬਾਅਦ ਆਪਾਂ ਹੁਣ ਗੱਲ ਕਰਦੇ ਹਾਂ ਆਪਣੇ ਕੁਆਂਟ ਸੈਕਸ਼ਨ ਦੇ ਵਿੱਚੋਂ ਕਿ ਕੁਆਂਟ ਸੈਕਸ਼ਨ ਦੇ ਵਿੱਚੋਂ ਕੀ ਕੁਝ ਜਿਹੜਾ ਹੈਗਾ ਉਹ ਪੁੱਛਿਆ ਗਿਆ ਕਿ ਕਿਹੜੇ ਟੌਪਿਕ ਦੇ ਵਿੱਚੋਂ ਕਿੰਨੇ ਜਿਹੜੇ ਕੁਐਸਚਨ ਨੇ ਉਹ ਆਏ ਹੋਏ ਨੇ। ਠੀਕ ਹੈ, ਕੁਆਂਟ ਸੈਕਸ਼ਨ ਆਪਾਂ ਇੱਥੇ ਲਿਖ ਲੈਂਦੇ ਹਾਂ।
ਕਮਾਂਡ ਸੈਕਸ਼ਨ ਦੇ ਵਿੱਚੋਂ ਕਿਹੜੇ ਕੁਐਸਚਨ ਸੀਗੇ। ਤਾਂ ਇਹ ਜਿਹੜਾ ਹੈਗਾ ਇਹ ਸਾਰਾ ਈਜ਼ੀ ਲੈਵਲ ਸੀਗਾ ਕਮਾਂਡ ਦਾ, ਅਤੇ ਪੰਜਾਬੀ ਗ੍ਰਾਮਰ ਦਾ ਵੀ ਈਜ਼ੀ ਸੀਗਾ। ਜਿਹੜਾ ਔਖਾ ਲੈਵਲ ਹੈ, ਹਾਰਡ ਲੈਵਲ ਹੈ, ਫਿਰ ਮੋਡਰੇਟ ਆਪਾਂ ਕਹਿ ਸਕਦੇ ਹਾਂ, ਉਹ ਸਿਰਫ ਜਿਹੜਾ ਹੈਗਾ ਕਰੰਟ ਅਫੇਅਰ ਦਾ ਹੈ। ਕਰੰਟ ਅਫੇਅਰ ਹੋ ਗਏ ਜਾਂ ਫਿਰ ਜੀਕੇ ਹੋ ਗਿਆ। ਫਸਟ ਕੁਐਸਚਨ ਜਿਹੜਾ ਹੈ ਉਹ ਥੋੜ੍ਹਾ ਜਿਹਾ ਡਿਫੀਕਲਟ ਹੈ, ਬਾਕੀ ਇਹ ਦੋਨੋਂ ਪਾਰਟ ਤੁਸੀਂ ਆਰਾਮ ਨਾਲ ਇਹਨੂੰ ਕਵਰ ਕਰ ਸਕਦੇ ਹੋ। ਅਤੇ ਕਮਾਂਡ ਦੇ ਵਿੱਚ ਸਾਰੇ ਟੋਪਿਕ ਹੀ ਤੁਹਾਨੂੰ ਇੱਥੇ ਜਾ ਕੇ ਮਤਲਬ ਕਵਰ ਕਰਨੇ ਪੈਣਗੇ। ਐਂ ਵੀ ਨਹੀਂ ਹੈਗਾ ਤੁਸੀਂ ਇਹ ਟੋਪਿਕ ਛੱਡ ਸਕਦੇ ਹੋ, ਕਿਉਂਕਿ ਹਰ ਟੋਪਿਕ ਦੇ ਵਿੱਚ ਇੱਕ ਕੁਐਸਚਨ ਪੁੱਛਿਆ ਜਾ ਰਿਹਾ। SICI ਦੇ ਵਿੱਚੋਂ ਜਿਹੜਾ ਹੈਗਾ ਉਹ ਪੁੱਛਿਆ ਗਿਆ ਸੀਗਾ, ਠੀਕ ਹੈ। ਆਰ ਦੀ ਵੈਲਿਊ ਯਾਨੀ ਕਿ ਪਰਸੈਂਟੇਜ ਦੀ ਵੈਲਿਊ ਕੱਢਣੀ ਸੀਗੀ, ਅਤੇ SI ਅਤੇ ਕੰਪਾਊਂਡ ਇੰਟਰਸਟ ਦਾ ਜਿਹੜਾ ਹੈਗਾ ਡਿਫਰੈਂਸ ਉਹ ਤੁਹਾਨੂੰ ਗਿਵਨ ਸੀਗਾ, ਠੀਕ ਹੈ ਜੀ। ਉਸ ਤੋਂ ਬਾਅਦ ਇਹਦੇ ਰਿਲੇਟਡ SI ਅਤੇ CI ਦੇ ਰਿਲੇਟਡ 3 ਕੁਐਸਚਨ ਜਿਹੜੇ ਹੈਗੇ ਨੇ ਪਾਏ ਗਏ ਸੀਗੇ। ਪ੍ਰੋਫਿਟ ਲੋਸ ਦੇ ਰਿਲੇਟਡ 2 ਕੁਐਸਚਨ ਸੀਗੇ। ਟਾਈਮ ਦੇ ਰਿਲੇਟਡ 1 ਕੁਐਸਚਨ ਸੀਗਾ। ਉਸ ਤੋਂ ਬਾਅਦ ਟ੍ਰੇਨ ਦਾ ਜਿਹੜਾ ਹੈਗਾ ਇਹਦਾ ਵੀ 1 ਕੁਐਸਚਨ ਸੀਗਾ, ਠੀਕ ਹੈ, ਇਹਦਾ ਵੀ 1 ਕੁਐਸਚਨ ਸੀਗਾ। ਮੈਂਸੂਰੇਸ਼ਨ ਦੇ ਆਈ ਵਾਰ ਹੀ ਕੁਐਸਚਨ ਜਿਹੜੇ ਹੈਗੇ ਨੇ ਉਹ ਜ਼ਿਆਦਾ ਆਉਂਦੇ ਨੇ, ਤਾਂ ਇਸ ਵਾਰ ਵੀ ਮੈਂਸੂਰੇਸ਼ਨ ਦੇ ਜਿਹੜੇ ਹੈਗੇ ਨੇ 3 ਕੁਐਸਚਨ ਪਾਏ ਗਏ ਸੀਗੇ। ਅਲਜੈਬਰਾ ਦਾ ਜਿਹੜਾ ਲੈਵਲ ਹੈ ਉਹ ਮੋਡਰੇਟ ਸੀਗਾ, ਠੀਕ ਹੈ। ਅਲਜੈਬਰਾ ਤੁਸੀਂ ਕਰਕੇ ਜਾਣੀ ਹੈ, ਇਹਦਾ ਮੋਡਰੇਟ ਲੈਵਲ ਸੀਗਾ, ਈਜ਼ੀ ਵੀ ਨਹੀਂ ਕਹਿ ਸਕਦੇ, ਯਾਨੀ ਕਿ ਥੋੜ੍ਹਾ ਟਾਈਮ ਲੱਗ ਰਿਹਾ ਸੀਗਾ ਇਹਦੀ ਐਕਸ ਦੀ ਵੈਲਿਊ ਜਿਹੜੀ ਹੈਗੀ ਹੈ ਕੱਢਣ ਦੇ ਵਿੱਚ। ਉਸ ਤੋਂ ਬਾਅਦ ਟਾਈਮ ਐਂਡ ਵਰਕ ਦੀ ਜੇਕਰ ਆਪਾਂ ਗੱਲ ਕਰੀਏ, ਇਹਦੇ ਰਿਲੇਟਡ ਵੀ ਜਿਹੜੇ ਹੈਗੇ ਨੇ 1 ਕੁਐਸਚਨ ਪਾਇਆ ਗਿਆ ਸੀਗਾ ਟਾਈਮ ਐਂਡ ਵਰਕ ਦਾ। ਸਿੰਪਲੀਫਿਕੇਸ਼ਨ ਮੋਸਟ ਇੰਪੋਰਟੈਂਟ ਪਾਰਟ ਹੈ, ਇਹ ਤੁਸੀਂ ਜ਼ਰੂਰ ਕਰਕੇ ਜਾਣੀ, ਇਹਨੂੰ ਛੱਡ ਕੇ ਨਹੀਂ ਜਾਣਾ। ਇਹਦੇ ਰਿਲੇਟਡ 3 ਕੁਐਸਚਨ ਜਿਹੜੇ ਹੈਗੇ ਨੇ ਉਹ ਪਾਏ ਗਏ ਸੀਗੇ। ਤਾਂ ਸਿੰਪਲੀਫਿਕੇਸ਼ਨ ਦੇ ਵਿੱਚ ਸਾਰੇ ਕੁਐਸਚਨ ਜਿਹੜੇ ਹੈਗੇ ਨੇ ਬੋਰਡ ਮਾਸ ਦੇ ਨਾਲ ਰਿਲੇਟਡ ਸੀਗੇ, ਕਿ ਬੋਰਡ ਮਾਸ ਦਾ ਜਿਹੜਾ ਹੈਗਾ ਫਾਰਮੂਲਾ ਹੈ ਬ੍ਰੈਕਟ ਆਫ ਡਿਵਾਈਡ ਮਲਟੀਪਲਾਈ ਐਡੀਸ਼ਨ ਸਬਟ੍ਰੈਕਸ਼ਨ। ਇਹ ਫਾਰਮੂਲੇ ਨਾਲ ਤੁਸੀਂ ਜਿਹੜੇ ਹੈਗੇ ਸਿੰਪਲੀਫਿਕੇਸ਼ਨ ਦੇ ਜਿਹੜੇ ਹੈਗੇ ਨੇ ਸਾਰੇ ਸਮ ਉਹ ਕਰ ਸਕਦੇ ਹੋ। ਉਸ ਤੋਂ ਬਾਅਦ ਪ੍ਰੀਵੀਅਸ ਜਿਹੜਾ ਮਤਲਬ ਪਹਿਲੇ ਦਿਨ ਪੇਪਰ ਹੋਏ ਸੀ ਉਹਦੇ ਵਿੱਚ HCF ਅਤੇ LCM ਵੀ ਪੁੱਛੇ ਗਏ ਸੀਗੇ, ਮਗਰ ਇਸ ਵਾਰ ਨਹੀਂ ਸੀਗਾ, ਠੀਕ ਹੈ। ਇਸ ਵਾਰ ਆਹ ਜਿਹੜੇ ਟੌਪਿਕ ਨੇ ਇਹ ਕਵਰ ਕੀਤੇ ਗਏ ਸੀਗੇ। ਤਾਂ ਬੇਸਿਕਲੀ ਤੁਸੀਂ ਦੇਖ ਸਕਦੇ ਹੋ ਕਿ ਮੈਥ ਦੇ ਵਿੱਚ ਤਾਂ ਸਾਰੇ ਹੀ ਟੌਪਿਕ ਤੁਸੀਂ ਕਰਕੇ ਜਾਣੇ ਨੇ। ਹੁਣ ਕੀ ਪਤਾ ਨੈਕਸਟ ਸ਼ਿਫਟ ਦੇ ਵਿੱਚ ਟ੍ਰੇਨ ਐਂਡ ਡਿਸਟੈਂਸ ਦੇ ਜਿਹੜੇ ਹੈਗੇ ਨੇ ਕੁਐਸਚਨ ਬੋਰਡ ਅਤੇ ਸਟਰੀਮ ਦੇ ਰਿਲੇਟਡ ਜਿਹੜੇ ਕੁਐਸਚਨ ਨੇ ਉਹ ਜਿਹੜੇ ਹੈਗੇ ਨੇ ਉਹ ਆ ਸਕਦੇ ਨੇ। ਤਾਂ ਛੱਡ ਕੇ ਕੁਛ ਵੀ ਨਹੀਂ ਜਾਣਾ ਮੈਥ ਦੇ ਵਿੱਚ, ਕਿਉਂਕਿ ਕੁਆਂਟ ਅਤੇ ਜਿਹੜੇ ਪੰਜਾਬੀ ਗ੍ਰਾਮਰ ਹੈ ਉਹਦੇ ਵਿੱਚ ਹੀ ਤੁਸੀਂ ਜਿਹੜੇ ਹੈਗੇ ਨੇ ਮੈਰਿਟ ਨੂੰ ਅੱਗੇ ਵਧਾ ਸਕਦੇ ਹੋ ਆਪਣਾ ਜਿਹੜਾ ਨੰਬਰ ਹੈ। ਕਰੰਟ ਅਫੇਅਰ ਜਿਹੜੇ ਹੈਗੇ ਨੇ ਉਹ ਸਾਰਿਆਂ ਵਾਸਤੇ ਔਖੇ ਨੇ, ਕੋਈ ਵੀ ਇੰਨਾ ਉਹ ਨਹੀਂ ਹੁੰਦਾ ਵੀ ਹਾਂ ਉਹਨੂੰ ਸਾਰਾ ਕੁਛ ਹੀ ਆਉਂਦਾ, ਸਾਰੇ ਹੀ ਆਪਣੇ ਤੁਸੀਂ ਇਹ ਮੰਨ ਕੇ ਚੱਲੋ ਕਿ ਸਾਰੇ ਤੁਹਾਡੇ ਵਰਗੇ ਹੋ, ਠੀਕ ਹੈ ਨਾ। ਤਾਂ ਇਹ ਸੀਗਾ ਜੀ ਅੱਜ ਦਾ ਜਿਹੜਾ ਫਸਟ ਸ਼ਿਫਟ ਦੇ ਵਿੱਚ ਪੇਪਰ ਹੋਇਆ। ਜਿਹੜਾ ਦੂਸਰੇ ਸ਼ਿਫਟ ਦੇ ਵਿੱਚ ਪੇਪਰ ਹੋਇਆ ਉਹਦੀ ਆਪਾਂ ਸ਼ਾਮ ਤੱਕ ਜਿਹੜੀ ਵੀਡੀਓ ਤੁਹਾਨੂੰ ਦੱਸ ਦਾਂਗੇ ਕਿ ਕੀ ਕੁਛ ਕੁਐਸਚਨ ਜਿਹੜੇ ਹੈਗੇ ਨੇ ਪੇਪਰ ਦੇ ਵਿੱਚ ਐਗਜ਼ੈਕਟ ਕੁਐਸਚਨ ਕਿਹੜੇ ਪੁੱਛੇ ਗਏ ਸੀਗੇ, ਅਤੇ ਫਸਟ ਸ਼ਿਫਟ ਦੇ ਵਿੱਚ ਵੀ ਐਗਜ਼ੈਕਟ ਜਿਹੜੇ ਯਾਨੀ ਕਿ ਕੁਐਸਚਨ ਤੁਹਾਡੇ ਕੋਲ ਸਾਹਮਣੇ ਅੱਜ ਸ਼ਾਮ ਤੱਕ ਆ ਜਾਣਗੇ, ਠੀਕ ਹੈ ਜੀ। ਫਿਰ ਵੀ ਕਿਸੇ ਨੂੰ ਕੁਛ ਪੁੱਛਣਾ ਹੋਵੇ ਤਾਂ ਨੀਚੇ ਕਮੈਂਟ ਕਰਕੇ ਪੁੱਛ ਸਕਦਾ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਲਈ, ਥੈਂਕ ਯੂ।